ਮੋਲ ਚੰਦ ਸ਼ਰਮਾ ਦੀ ਪੁਸਤਕ ਪੱਥਰ ਦੀ ਲਕੀਰਾਂ ਦਾ ਮੁਖਬੰਦ ਤੁੱਕ ਬੰਦੀ ਤਾਂ ਹਰ ਕੋਈ ਕਰ ਸਕਦਾ ਹੈ ਕਰਨਾ ਸੌਖਾ ਏ ਜੋੜ ਤੇ ਤੋੜ ਮੀਆਂ ਲਿਖ ਲਿਖ ਕੇ ਕਾਪੀਆਂ ਭਰੀ ਜਾਣਾ ਲੱਗੀ ਛਪਣ ਛਪਾਉਣ ਦੀ ਹੋੜ ਮੀਆਂ ਇੱਕ ਵਾਰ ਲਿਖ ਕੇ ਕਈ ਕਈ ਵਾਰ ਪੜ੍ਹ ਕੇ ਗੱਲ ਸੋਧ ਕੇ ਲਈ ਨਿਚੋੜ ਮੀਆਂ ਆਪ ਮੋਹੋਂ ਜੇ ਬੋਲ ਦੀ ਲਿਖਤ ਹੋਵੇ ਮੁਖ ਬੰਦ ਦੀ ਹੁੰਦੀ ਨਾ ਲੋੜ ਮੀਆਂ ਚੰਗੀ ਚੀਜ਼ ਨੂੰ ਛਾਪਣ ਲਈ ਪੈਸਿਆਂ ਦੀ ਰਹਿਣ ਦਿੰਦੇ ਨਾ ਲੋਕ ਹੀ ਥੋੜ੍ਹ ਨੀਆਂ ਲੋਕ ਬੋਲੀ ਚ ਲੋਕਾਂ ਦੀ ਗੱਲ ਕਰੀਏ ਲੋਕੀ ਮੁੱਲ ਵੀ ਦਿੰਦੇ ਨੇ ਮੋੜ ਮੀਆਂ ਮੋਤੀ ਚੁਗੇ ਹਨ ਲੋਕਾਂ ਦੇ ਪੈਰਾਂ ਵਿੱਚੋਂ ਕੁਝ ਚੁੱਕੇ ਪੁਲੇਖੇ ਨਾਲ ਰੋੜ ਮੀਆਂ ਜਿੰਨੇ ਚੰਗੀ ਲੱਗੀ ਅੱਗੇ ਵੰਡ ਦੇਣੀ ਬਾਕੀ ਕਿਰਪਾ ਕਰਕੇ ਦੇਣੀ ਮੋੜ ਮੀਆਂ ਦਲੀ ਕਵਿਤਾ ਹੈ ਪੱਥਰ ਤੇ ਲੀਖ ਤਤ ਕੱਢ ਕੇ ਕਹੀ ਸਿਆਣਿਆਂ ਦੀ ਗੱਲ ਸਦਾ ਹੀ ਪੱਥਰ ਤੇ ਲੀਖ ਹੁੰਦੀ ਬੋਲ ਵੈਰੀ ਦਾ ਕਾਲ ਜਿ ਇੰਜ ਟਸਕੇ ਜਿੱਦਾਂ ਫੋੜੇ ਚ ਟਸਕ ਦੀ ਪੀਕ ਹੁੰਦੀ ਸੂ ਜਵਾਨ ਕਿਸੇ ਨੂੰ ਅੱਗੇ ਦੱਸਣ ਜਦੋਂ ਤਾਈ ਨਾ ਗੱਲ ਤਸਦੀਕ ਹੁੰਦੀ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਕੁਦਰਤ ਕਿਸੇ ਦੀ ਨਹੀਂ ਸ਼ਰੀਕ ਹੁੰਦੀ ਅਗਲੀ ਕਵਿਤਾ ਹੈ ਗੁਰੂ ਬਿਨਾ ਗਿਆਨ ਚਿੱਟੇ ਚੌਲ ਜਿਨੇ ਹੁੰਦੇ ਪੁੰਨ ਕੀਤੇ ਸੁੱਚੇ ਕੱਚ ਦਾ ਉਹਨੂੰ ਸਮਾਨ ਮਿਲਦਾ ਜੋੜੀ ਵੇਖ ਕੇ ਲੋਕ ਹੈਰਾਨ ਹੁੰਦੇ ਖੱਦਰ ਜੇ ਨੂੰ ਰੇਸ਼ਮ ਦਾ ਥਾਨ ਮਿਲਦਾ ਭੀਖ ਮੰਗਿਆਂ ਥੇਲਾ ਨਾ ਇੱਕ ਮਿਲਦਾ ਬਿਨਾ ਮੰਗਿਆਂ ਲੱਖਾਂ ਦਾ ਦਾਨ ਮਿਲਦਾ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਗੁਰੂ ਬਿਨਾ ਨਾ ਕਦੇ ਗਿਆਨ ਮਿਲਦਾ ਅਗਲੀ ਕਵਿਤਾ ਹੈ ਸ਼ੈਤਾਨ ਦੇ ਘਰ ਹੋਵੇ ਰੰਡੀਆਂ ਨਾਲੋਂ ਵੀ ਜੂਨ ਮਾੜੀ ਮਾਹੀ ਨਹੀਂਓ ਜਿਨ੍ਹਾਂ ਦੇ ਘਰ ਹੁੰਦੇ ਸਾਈ ਨਹੀਂ ਜਿਨ੍ਹਾਂ ਦੇ ਘਰ ਹੁੰਦੇ ਦਸੋਂ ਉਹਨਾਂ ਨੂੰ ਕਾਸ ਦੇ ਡਰ ਹੁੰਦੇ ਜਿਹੜੇ ਆਲਸ ਦੇ ਪੱਲੇ ਨੂੰ ਛੱਡਦੇ ਨਾ ਕੋਈ ਕੰਮ ਨਾ ਉਹਨਾਂ ਤੋਂ ਕਰ ਹੁੰਦੇ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਵੇਲੇ ਮਨ ਸ਼ੈਤਾਨ ਦੇ ਘਰ ਹੁੰਦੇ ਅਗਲੀ ਕਵਿਤਾ ਹੈ ਨੇਰੀਆਂ ਥੰਮ ਬਾਬਾ ਸ਼ਕਲੋਂ ਸੂਰਤੋਂ ਬੰਦਾ ਨਾ ਹੋਵੇ ਸੋਹਣਾ ਸੋਹਣੇ ਹੁੰਦੇ ਨੇ ਬੰਦੇ ਦੇ ਕੰਮ ਬਾਬਾ ਮੁੱਲ ਗੁਣਾ ਦਾ ਵਿੱਚ ਸੰਸਾਰ ਪੈਂਦਾ ਚਿੱਟਾ ਵੇਖਦਾ ਕੋਈ ਨਾ ਜੰਮ ਬਾਬਾ ਉਹਨਾਂ ਦੱਸ ਕੀ ਮੰਜ਼ਲਾਂ ਪਾਉਣੀਆਂ ਨੇ ਉਨਾ ਦੱਸ ਕੀ ਮੰਜ਼ਿਲਾਂ ਪਾਉਣੀਆਂ ਨੇ ਸੁੱਤੇ ਰਹਿਣ ਜੋ ਮੰਨੀਆਂ ਝੰਮ ਬਾਬਾ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਦਿੰਦੇ ਹਿੰਮਤੀ ਨੇਰੀਆਂ ਥੰਮ ਬਾਬਾ ਅਗਲੀ ਕਵਿਤਾ ਹੈ ਬੰਦਗੀ ਦਾ ਪੂਰਾ ਰੰਗ ਰੂਪ ਨਾਲ ਕੋਈ ਨਾ ਫਰਕ ਪੈਂਦਾ ਭਾਵੇਂ ਹੋਵੇ ਕਾਲਾ ਤੇ ਭਾਵੇਂ ਹੋਵੇ ਭੂਰਾ ਨਾ ਨਾਲ ਨਾਉ ਨਾਲ ਨਹੀਂ ਕੋਈ ਵੀ ਫਰਕ ਪੈਂਦਾ ਭਾਵੇਂ ਹੋਵੇ ਨੂਰੀ ਤੇ ਭਾਵੇਂ ਹੋਵੇ ਨੂਰਾ ਪਿੰਡ ਸ਼ਹਿਰ ਨਾਲ ਕੋਈ ਨਾ ਫਰਕ ਪੈਂਦਾ ਭਾਵੇਂ ਹੋਵੇ ਧੂਰੀ ਤੇ ਭਾਵੇਂ ਹੋਵੇ ਧੂਰਾ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਬੰਦਾ ਉਹੀ ਜੋ ਬੰਦਗੀ ਦਾ ਹੋਵੇ ਪੂਰਾ ਅਗਲੀ ਕਵਿਤਾ ਦਾਤਾ ਭਗਤ ਸੂਰਮੀ ਬਹੁਤੇ ਯਾਰ ਕੀ ਫੋੜੇ ਤੇ ਰਗੜ ਲਾਉਣੇ ਯਾਰ ਉਹੀ ਜੋ ਬੰਦੇ ਦੇ ਕੰਮ ਆਉਂਦੇ ਬਹੁਤੇ ਯਾਰ ਕੀ ਫੋੜੇ ਤੇ ਰਗੜ ਲਾਉਣੇ ਯਾਰ ਉਹੀ ਜੋ ਬੰਦੇ ਦੇ ਕੰਮ ਆਉਂਦੇ ਰੋਂਦੇ ਚਿਹਰਿਆਂ ਨੂੰ ਕੋਈ ਨਾ ਮੂੰਹ ਲਾਵੇ ਮਿਲਣ ਉਹੀ ਜੋ ਰਹਿੰਦੇ ਨੇ ਮੁਸਕ ਆਉਂਦੇ ਆਪਣੇ ਲੋਕਾਂ ਲਈ ਜਿਹੜੇ ਕੁਝ ਕਰ ਜਾਂਦੇ ਲੋਕੀ ਮਗਰੋਂ ਵੀ ਉਹਨਾਂ ਦੇ ਗੀਤ ਗਾਉਂਦੇ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਦਾਤਾ ਭਗਤ ਤੇ ਸੂਰਮੇ ਸਦਾ ਜਿਉਂ ਅਗਲੀ ਕਵਿਤਾ ਹੈ ਬੰਦੀ ਤੋਂ ਇਨਸਾਨ ਮੈਂ ਤੇ ਭਗਵਾਨ ਦਾ ਵੈਰ ਹੁੰਦਾ ਆਪਣੇ ਆਪ ਨਾ ਕਦੇ ਭਗਵਾਨ ਬਣੀਏ ਮੈਂ ਅਤੇ ਭਗਵਾਨ ਦਾ ਵੈਰ ਹੁੰਦਾ ਆਪਣੇ ਆਪ ਨਾ ਕਦੇ ਭਗਵਾਨ ਬਣੀਏ ਝੂਠੇ ਬੰਦਿਆਂ ਤੋਂ ਪਾਸਾ ਵੱਟ ਲਈ ਜੇਕਰ ਬਣੀਏ ਤਾਂ ਸੱਚ ਦਾ ਗਿਆਨ ਬਣੀਏ ਕਾਲਸ ਖੱਟੀਏ ਨਾ ਆਪਣੇ ਮਾਪਿਆਂ ਲਈ ਆਪਣੇ ਪਿੰਡ ਤੇ ਸ਼ਹਿਰ ਦੀ ਸ਼ਾਨ ਬਣੀਏ ਸੱਚ ਕੇ ਹਸਿਆਣਿਆਂ ਬੰਦਿਆਂ ਨੇ ਪਹਿਲਾਂ ਬੰਦੇ ਤੇ ਫੇਰ ਇਨਸਾਨ ਬਣੀਏ ਅਗਲੀ ਕਵਿਤਾ ਹੈ ਵਿਚ ਵਿਚਾਲੇ ਕਦੇ ਕਦਰ ਸੀ ਦਾਨਿਆਂ ਬੰਦਿਆਂ ਦੀ ਅੱਜ ਕੱਲ ਕਦਰ ਹੈ ਪੈਸਿਆਂ ਵਾਲਿਆਂ ਦੀ ਕਦੇ ਕਦਰ ਸੀ ਦਾਨਿਆਂ ਬੰਦਿਆਂ ਦੀ ਅੱਜ ਕੱਲ ਕਦਰ ਹੈ ਪੈਸਿਆਂ ਵਾਲਿਆਂ ਦੀ ਹੁਣ ਤੱਕ ਕਦਰ ਹੈ ਭੁੱਕੀ ਆਫੀਮ ਵਾਲੀ ਜਾਂ ਫਿਰ ਕਦਰ ਹੈ दारू ਪਿਆਲਿਆਂ ਦੀ ਅੱਜ ਕਦਰ ਚਮਚਿਆਂ ਕੜਛਿਆਂ ਦੀ ਜਾਂ ਹੈ ਰਾਣੀ ਖਾਂ ਦੇ ਆ ਸਾਲਿਆਂ ਦੀ ਸੱਚ ਕਿ ਹਸਿਆਣਿਆਂ ਬੰਦਿਆਂ ਨੇ ਉਹਦੀ ਕਦਰ ਨਾ ਵਿੱਚ ਵਿੱਚ ਆਲਿਆਂ ਦੀ ਅਗਲੀ ਕਵਿਤਾ ਪੰਜਾਬੀਆਂ ਦੀ ਸ਼ਾਨ ਠੱਗਾ ਚੋਰਾਂ ਦਾ ਕਦੇ ਨਾ ਸਾਥ ਕਰੀਏ ਬੈਠਕ ਬੈਠੀਏ ਨਾ ਕਦੇ ਸ਼ਰਾਬੀਆਂ ਦੀ ਮੇਨ ਤੋਲ ਕੇ ਕਦੇ ਨਾ ਕੰਮ ਚੱਲੇ ਯਾਰੀ ਨਿਭਦੀ ਨਾ ਕਦੇ ਹਿਸਾਬੀਆਂ ਦੀ ਜਿਸ ਦਿਨ ਤੋਂ ਚੀਨ ਤੇ ਬੱਲਬ ਆ ਗਏ ਜਿਸ ਦਿਨ ਤੋਂ ਚੀਨ ਦੇ ਬੱਲਬ ਆ ਗਏ ਗਾਇਬ ਰੌਸ਼ਨੀ ਹੋਈ ਮਤਾਬੀਆਂ ਦੀ ਸੱਚ ਕੇ ਆ ਸਿਆਣਿਆਂ ਬੰਦਿਆਂ ਨੇ ਸ਼ਾਨ ਦੁਨੀਆ ਤੋਂ ਵੱਖ ਪੰਜਾਪੀ ਅਗਲੀ ਕਵਿਤਾ ਹੈ ਬੁੱਢੇ ਪਾਰੇ ਮਾਣਾ ਦਿਨ ਇਕੋ ਜੇ ਬੰਦੇ ਤੇ ਨਹੀਂ ਰਹਿੰਦੇ ਹੁੰਦਾ ਚਾਨਣੇ ਬਾਦ ਪੱਖ ਨੇਰਦਾ ਏ ਦਿਨ ਇਕੋ ਜੇ ਬੰਦੇ ਤੇ ਨਹੀਂ ਰਹਿੰਦੇ ਹੁੰਦਾ ਚਾਨਣੇ ਬਾਦ ਪੱਖ ਨੇਰਦਾ ਏ ਬੰਦਾ ਹੋਰ ਹੀ ਦੁਨੀਆ ਚ ਪਹੁੰਚ ਜਾਂਦਾ ਜਦੋਂ ਕਾਫਲਾ ਯਾਦਾਂ ਦਾ ਘੇਰਦਾ ਏ ਰੁੱਤਾਂ ਦੀ ਜਵਾਨੀ ਦੀ ਜਦੋਂ ਚੜਕੇ ਰੁੱਤ ਆਉਂਦੀ ਜਵਾਨੀ ਦੀ ਜਦੋਂ ਚੜਕੇ ਬੰਦਾ ਰੱਬ ਨੂੰ ਵੀ ਭੁੱਲ ਟੇਰਦਾ ਏ ਸੱਚ ਕਿਆ ਸਿਆਣਿਆਂ ਬੰਦਿਆ ਨਹੀਂ ਬੁੱਢੇ ਬਾਰੇ ਹਰ ਕੋਈ ਮਾਲਾ ਫੇਰਦਾ ਏ ਅਗਲੀ ਕਵਿਤਾ ਜ਼ਿੰਦਗੀ ਸੰਘਰਸ਼ ਹੈ ਡਾਕਟਰ ਚੈਦਾ ਦੂਸਰਾ ਰੱਬ ਹੋਣਾ ਹੋਵੇ ਮੂਰਤੀ ਸੇਵਾ ਦੀ ਨਰਸ ਲੋਕੋ ਮਿਹਨਤ ਲਗਨ ਦੇ ਨਾਲ ਜੋ ਕੰਮ ਕਰਦੇ ਪਹੁੰਚ ਜਾਂਦੇ ਨੇ ਫਰਸ਼ ਤੋਂ ਅਰਸ਼ ਲੋਕੋ ਪਹਿਲਾਂ ਕਿਸੇ ਨੂੰ ਮਨ ਆਦਰਸ਼ ਲਗੀ ਬੱਣਾ ਲੋਕਾਂ ਦਾ ਹੋਵੇ ਆਦਰਸ਼ ਲੋਕੋ ਸੱਚਕਿਆ ਸਿਆਣਿਆਂ ਬੰਦਿਆਂ ਨੇ ਹੁੰਦੀ ਜ਼ਿੰਦਗੀ ਨਿਰਾ ਸੰਘਰਸ਼ ਲੋਕੋ ਅਗਲੀ ਕਵਿਤਾ ਹੈ ਗਦੇ ਕੋੜੇ ਦਾ ਮੁੱਲ ਕੋਈ ਬੰਦਾ ਮਿੱਟੀ ਕੋਈ ਬੰਦਾ ਪੱਥਰ ਕੋਈ ਬੰਦਾ ਮਿੱਟੀ ਕੋਈ ਬੰਦਾ ਪੱਥਰ ਕੋਈ ਹੀਰੇ ਤੇ ਮੋਤੀ ਦੇ ਤੁਲ ਹੁੰਦਾ ਕੁਝ ਲੋਕ ਤਿੱਖੇ ਹੁੰਦੇ ਨੇ ਕੰਡਿਆਂ ਤੋਂ ਕੋਈ ਵਿਰਲਾ ਗੁਲਾਬ ਦਾ ਫੁੱਲ ਹੁੰਦਾ ਕੋਈ ਆਗੂ ਤਾਂ ਵਾਦੇ ਦਾ ਹੋਵੇ ਪੱਕਾ ਕੋਈ ਨਿਰਾਈ ਊਠ ਦਾ ਬੁੱਲ ਹੁੰਦਾ ਸੱਚ ਕਿਹਾ ਸਿਆਣਿਆਂ ਬੰਦਿਆ ਨਹੀਂ ਗਧੇ ਘੋੜੇ ਦਾ ਇੱਕੋ ਨਾ ਮੁੱਲ ਹੋ ਅਗਲੀ ਕਵਿਤਾ ਹੈ ਰਜ਼ਕ ਤੇ ਮੌਤ ਕਰ ਸਕਦਾ ਈ ਸਦਕ ਦਾ ਕੋਈ ਪੂਰਾ ਮਾੜੂ ਬੰਦੇ ਤੋਂ ਨਹੀਂ ਡੰਡੌਤ ਕਰ ਸਕਦਾ ਏ ਸਿੱਦਕ ਦਾ ਕੋਈ ਪੂਰਾ ਮਾੜੂ ਬੰਦੇ ਤੋਂ ਨਹੀਂ ਡੰਡੋਤ ਹੁੰਦੀ ਐਵੇਂ ਕੋਈ ਨਾ ਮਾਣ ਸਤਕਾਰ ਕਰਦਾ ਬਿਨਾਂ ਰਿਸ਼ਤੇ ਨਾ ਮਨ ਮਨੋਤ ਹੁੰਦੀ ਕੱਢਿਆ ਹੁੰਦਾ ਨਿਚੋੜ ਤਜਰਬਿਆਂ ਦਾ ਝੂਠੀ ਕਦੇ ਵੀ ਨਹੀਂ ਆਖੌਤ ਹੁੰਦੀ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਹੀਲੇ ਰਿਜ਼ਕ ਬਹਾਨੇ ਨਾਲ ਮੋਤ ਹੁੰਦੀ ਅਗਲੀ ਕਵਿਤਾ ਹੱਥੀ ਤੇ ਪੁੰਚ ਔਰਤ ਆਪਣੀ ਆਈ ਤੇ ਆ ਜਾਵੇ ਰਾਣੀ ਛਾਂਸੀ ਦੇ ਵਾਂਗੂ ਹੈ ਲੜ ਸਕਦੀ ਅੰਬਰ ਵਿੱਚ ਉਡਾਰੀਆਂ ਲਾ ਸਕਦੀ ਐਵਰੇਸਟ ਦੀ ਚੋਟੀ ਤੇ ਚੜ ਸਕਦੀ ਸਮੇ ਸਿਰ ਜੇਕਰ ਪਾਸਾ ਬਦਲੀਏ ਨਾ ਰੋਟੀ ਤਵੇ ਤੇ ਪਈ ਹੀ ਸੜ ਸਕਦੀ ਸੱਚ ਕਿਆ ਸਿਆਣਿਆਂ ਬੰਦਿਆ ਨਹੀਂ ਹਾਥੀ ਲੰਘ ਜੇ ਪੂਛ ਛੜ ਸਕਦੀ ਅਗਲੀ ਕਵਿਤਾ ਰਿਸ਼ਵਤ ਖੋਰ ਦੀ ਜ਼ਮੀਰ ਕਦੇ ਨਹੀਂ ਸ਼ਰੀਕਾਂ ਤੋਂ ਮੰਗਦੇ ਉਹ ਜਿਹੜੇ ਰੁੱਖੀ ਮਿੱਸੀ ਖਾ ਕੇ ਸਾਰ ਲੈਂਦੇ ਕਦੇ ਨਹੀਂ ਸ਼ਰੀਕਾਂ ਤੋਂ ਮੰਗਦੇ ਉਹ ਜਿਹੜੇ ਰੁੱਖੀ ਮਿੱਸੀ ਖਾ ਕੇ ਸਾਰ ਲੈਂਦੇ ਸ਼ਰਬਤ ਪੀਣ ਦੀ ਪਹੁੰਚ ਨਾ ਹੋਵੇ ਜੇਕਰ ਠੰਡਾ ਪਾਣੀ ਪੀ ਕੇ ਸੀਨਾ ਠਾਰ ਲੈਂਦੇ ਮੂੰਹ ਨੂੰ ਲੱਗਿਆ ਜਿਨ੍ਹਾਂ ਦੇ ਖੂਨ ਹੋਵੇ ਲੱਭ ਕਿਤੋਂ ਨਾ ਕਿਤੋਂ ਸ਼ਿਕਾਰ ਲੈਂਦੇ ਸੱਚ ਕੇ ਆ ਸਿਆਣਿਆਂ ਬੰਦਿਆਂ ਨੇ ਰਿਸ਼ਵਤ ਖੋਰ ਜ਼ਮੀਰ ਨੂੰ ਮਾਰੀ ਅਗਲੀ ਕਵਿਤਾ ਹੈ ਜ਼ਰ ਜ਼ੋਰੂ ਜ਼ਮੀਨ ਫਿਕਰ ਆਪਣੀ ਤਰੱਕੀ ਦਾ ਨਹੀਂ ਹੁੰਦਾ ਕਰਦਾ ਦੂਜਾ ਤਰੱਕੀ ਤਾਂ ਸੜੇ ਦੁਨੀਆ ਫਿਕਰ ਆਪਣੀ ਤਰੱਕੀ ਦਾ ਨਹੀਂ ਹੁੰਦਾ ਕਰਦਾ ਦੂਜਾ ਤਰੱਕੀ ਤਾਂ ਸੜੇ ਦੁਨੀਆ ਹੱਸਣ ਵਾਲਿਆਂ ਨਾਲ ਤਾਂ ਰਹੇ ਹੱਸਦੀ ਰੋਂਦੇ ਕੋਲ ਨਾ ਕਦੇ ਵੀ ਖੜੇ ਦੁਨੀਆ ਅੱਗੇ ਹੋ ਹੋ ਘੇਰਦੀ ਮਾੜਿਆਂ ਨੂੰ ਤੱਕੜੇ ਬੰਦੇ ਦੀ ਵੀਣੀ ਨਾ ਫੜੇ ਦੁਨੀਆ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਜ਼ਰ ਜ਼ੋਰੂ ਜ਼ਮੀਨ ਲਈ ਲੜੇ ਦੁਨੀਆ ਅਗਲੀ ਗੱਲ ਚੋਰੀ ਦੇ ਪੁੱਤ ਕਰਨ ਆਤਮ ਵਿਸ਼ਵਾਸ ਦੇ ਨਾਲ ਜਿਹੜੇ ਕੰਮ ਉਹਨਾਂ ਦੇ ਸਦਾ ਆਸਾਨ ਹੁੰਦੇ ਕਰਨ ਆਤਮ ਵਿਸ਼ਵਾਸ ਦੇ ਨਾਲ ਜਿਹੜੇ ਕੰਮ ਉਹਨਾਂ ਦੇ ਸਦਾ ਆਸਾਨ ਹੁੰਦੇ ਘਰ ਤਾਂ ਔਰਤਾਂ ਨਾਲ ਹੀ ਸ਼ੋਭਦੇ ਨੇ ਬਿਨ ਔਰਤਾਂ ਨਿਹਰੇ ਮਕਾਨ ਹੁੰਦੇ ਪਾਸਾ ਵਟਕੇ ਉਹਨਾਂ ਤੋਂ ਲੰਘ ਜਾਈ ਤਨੋਂ ਮਨੋਂ ਜਿਹੜੇ ਬੇਈਮਾਨ ਹੁੰਦੇ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਪੁੱਤ ਚੋਰੀ ਦੇ ਨਹੀਂ ਜਵਾਨ ਹੁੰਦੇ ਅਗਲੀ ਕਵਿਤਾ ਹੈ ਦੁੱਧ ਬਾਜੋ ਖੀਰ ਹੁੰਦੇ ਹਿੰਮਤੀ ਮਿਹਨਤੀ ਲੋਕ ਜਿਹੜੇ ਹੁੰਦੇ ਹਿੰਮਤੀ ਮਿਹਨਤੀ ਲੋਕ ਜਿਹੜੇ ਬਦਲ ਲੈਂਦੇ ਨੇ ਆਪਣੀ ਤਕਦੀਰ ਮੀਆਂ ਬੰਦੇ ਆਲਸੀ ਹੱਥਾਂ ਤੇ ਹੱਥ ਧਰ ਕੇ ਨੈਣੋਂ ਰਹਿਣ ਵਗਾਉਂਦੇ ਹੀ ਨੀਰ ਮੀਆਂ ਸੁੱਖਾਂ ਵਿੱਚ ਵੀ ਰੱਬ ਨੂੰ ਯਾਦ ਰੱਖਦੇ ਦੁੱਖਾਂ ਵਿੱਚ ਨਾ ਹੁੰਦੇ ਦਿਲਗੀਰ ਮੀਆਂ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਦੁੱਧ ਬਾਜੋ ਨਾ ਰਿਜ ਦੀ ਖੀਰ ਮੀ ਅਗਲੀ ਕਵਿਤਾ ਹੈ ਜਨਾਨੀ ਦੇ ਹੱਥ ਆਪਣੇ ਕੰਮ ਨੂੰ ਸ਼ੌਕ ਬਣਾ ਲਈਏ ਕਦੇ ਅੱਕੇ ਨਾ ਤੇ ਕਦੇ ਥੱਕੀਏ ਨਾ ਕਰਮਚਾਰੀ ਨੇ ਜਨਤਾ ਦੇ ਸੇਵਕ ਹੁੰਦੇ ਗੱਲ ਕਰਦੇ ਕਦੇ ਵੀ ਝੱਕੀਏ ਨਾ ਹਰ ਜਾ ਮਰ ਜਾ ਵੀ ਚੱਲਣਾ ਪਵੇ ਭਾਵੇਂ ਕਰਿਆਈ ਪੰਚਾਇਤ ਨੂੰ ਥੱਕੀਏ ਨਾ ਸੱਚ ਕੇ ਹਸਿਆਣੇ ਬੰਦਿਆ ਨੇ ਹੱਥ ਕਦੇ ਜਨਾਨੀ ਤੇ ਚੱਕੀਏ ਨਾ ਅਗਲੀ ਕਵਿਤਾ ਗਉਗਰੀ ਪੁੱਤ ਕਿਸੇ ਦਾ ਵੇਖ ਤਰੱਕੀ ਕਰਦਾ ਪੁੱਤ ਕਿਸੇ ਦਾ ਵੇਖ ਤਰੱਕੀ ਕਰਦਾ ਐਵੇਂ ਆਪਣੇ ਖੂਨ ਨੂੰ ਸਾੜੀਏ ਨਾ ਰੁੱਸਣ ਵਾਲੇ ਨੂੰ ਮੰਨਣ ਦਾ ਦਈਏ ਮੌਕਾ ਪਹਿਲੀ ਵਾਰ ਹੀ ਵਰਕੇ ਨੂੰ ਪਾੜੀਏ ਨਾ ਜਦ ਵੀ ਲੰਘੀਏ ਵੈਰੀ ਦੀ ਗਲੀ ਵਿੱਚੋਂ ਵਟ ਕਦੇ ਵੀ ਮੁੱਛ ਨੂੰ ਚਾੜੀਏ ਨਾ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਰੋਬ ਗਉ ਗਰੀਬ ਤੇ ਚਾੜੀਏ ਦਾ ਅਗਲੀ ਕਵਿਤਾ ਹੈ ਹੀ ਜੜੇ ਜੂੜ ਵੱਡਿਆ ਜਾਏ ਜੇ ਦਾਜ ਵਾਲਾ ਸਹਰੇ ਘਰ ਚ ਨੂਹਾਂ ਨਾ ਸੜਨ ਲੋਕੋ ਜੂੜ ਵੱਡਿਆ ਜਾਵੇ ਜੇ ਦਾਜ ਵਾਲਾ ਸਹਰੇ ਘਰ ਚ ਨੂਹਾਂ ਨਾ ਸੜਨ ਲੋਕੋ ਪੜ ਲਿਖ ਕੇ ਧੀਆ ਜੇ ਹੋਣ ਕਾਬਲ ਆਪਣੇ ਪੜ੍ਹ ਲਿਖ ਕੇ ਧੀਆ ਜੀ ਹੁਣ ਕਾਬਲ ਆਪਣੇ ਪੈਰਾਂ ਤੇ ਆਪ ਖੜਨ ਲੋਕੋ ਨੂਹਾ ਸੱਸਾਂ ਨੂੰ ਪਹਿਲਾਂ ਜੇ ਮਾਂ ਸਮਝਣ ਸੱਸਾਂ ਫੇਰ ਕਿਉਂ ਨੂਹਾ ਨਾਲ ਲੜਨ ਲੋਕੋ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਕਦੇ ਹੀ ਜਿਹੜੇ ਘੋੜੀ ਨਾ ਚੜਨ ਲੋਕੋ ਅਗਲੀ ਕਵਿਤਾ ਹੈ ਬੰਦੇ ਦੀ दारू ਦੋ ਮੱਲ ਜਦ ਘੁਲਦੇ ਨੇ ਵਿੱਚ ਖਾੜੇ ਦੋ ਮੱਲ ਜਦ ਕੁੱਲਦੇ ਨੇ ਵਿੱਚ ਖਾੜੇ ਇੱਕ ਜੇਤੂ ਤੇ ਦੂਸਰਾ ਹਾਰ ਹੁੰਦਾ ਇੱਕ ਜੇਤੂ ਤੇ ਦੂਸਰਾ ਹਾਰੂ ਹੁੰਦਾ ਜਿਹਨੂੰ ਰੋਗ ਮੋਟਾਪੇ ਦਾ ਲੱਗ ਜਾਂਦਾ ਹੈ ਜਿਹੜਾ ਬੰਦਾ ਜ਼ੁਮਾਨ ਦਾ ਚਾਰੂ ਹੁੰਦਾ ਅਣ ਤੇਰੂ ਨਾ ਪਾਣੀ ਦੇ ਕੋਲ ਜਾਵੇ ਇੱਕ ਦਿਨ ਡੁੱਬ ਜਾਵੇ ਜਿਹੜਾ ਤਾਰੂ ਹੁੰਦਾ ਸੱਚ ਕੇ ਹਸਿਆਣਿਆਂ ਬੰਦਿਆਂ ਨੇ ਆਖਰ ਬੰਦਾਈ ਬੰਦੇ ਦੀ दारू ਹੁੰਦਾ ਹੈ ਨਸ਼ੇ ਸੰਗਤ ਬੈਠੀਏ ਸਿਆਣਿਆਂ ਬੰਦਿਆਂ ਦੀ ਉਹ ਤਾਂ ਲੋਹੇ ਨੂੰ ਪਾਰਸ ਬਣਾ ਦਿੰਦੇ ਸੰਗਤ ਬੈਠੀਏ ਸਿਆਣਿਆਂ ਬੰਦਿਆਂ ਦੀ ਉਹ ਤਾਂ ਲੋਹੇ ਨੂੰ ਪਾਰਸ ਬਣਾ ਦਿੰਦੇ ਨਾਲ ਬੈਠੀਏ ਮਾੜਿਆਂ ਬੰਦਿਆਂ ਦੇ ਠੱਗੀ ਚੋਰੀ ਡਕੈਤੀ ਸਿਖਾ ਦਿੰਦੇ ਨੇੜੇ ਜਾਈਏ ਨਾ ਨਸ਼ੇ ਦੇ ਆਦੀਆਂ ਦੇ ਆਖਰ ਇੱਕ ਦਿਨ ਘੁੱਟ ਲਵਾ ਦਿੰਦੇ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਨਸ਼ੇ ਬੰਦੇ ਨੂੰ ਮਿੱਟੀ ਮਿਲਾ ਦਿੰਦੇ ਅਗਲੀ ਗੱਲ ਹੱਸਣ ਵਾਲੇ ਰੋਂਦੇ ਚਿਹਰੇ ਦਾ ਲਾਗੂ ਨਾ ਕੋਈ ਇਥੇ ਹੱਸਣ ਵਾਲੇ ਨਾਲ ਸਾਰੇ ਹੱਸਦੇ ਨੇ ਬੱਚੇ ਨਾਗਾ ਦੇ ਕਦੇ ਵੀ ਪਾਲੀਏ ਨਾ ਪਹਿਲਾ ਆਪਣੇ ਹੀ ਮਾਲਕ ਨੂੰ ਦੱਸ ਦੇ ਬੱਚੇ ਨਾਗਾਾਂ ਦੇ ਕਦੇ ਵੀ ਪਾਲੀਏ ਨਾ ਪਹਿਲਾਂ ਆਪਣੇ ਹੀ ਮਾਲਕ ਨੂੰ ਦੱਸਦੇ ਨੇ ਰਿਸ਼ਤੇਦਾਰ ਜੇ ਕੋਈ ਗਰੀਬ ਹੋ ਜਾਏ ਰਿਸ਼ਤੇਦਾਰ ਜੇ ਕੋਈ ਗਰੀਬ ਹੋ ਜਾਏ ਸਾਰੇ ਦੂਰ ਫਿਰੋਜ਼ ਤੋਂ ਨੱਸਦੇ ਨੇ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਹੱਸਣ ਵਾਲਿਆਂ ਦੇ ਹੀ ਘਰ ਵੱਸਦੇ ਨੇ ਅਗਲੀ ਗੱਲ ਦਾ ਬੇੜਾ ਪਾਪ ਦਾ ਚੋਰ ਖਾਂਦੇ ਨੂੰ ਵੇਖ ਕੇ ਤਰਸੀਏ ਨਾ ਪੈਂਦੀ ਵੇਖੀਏ ਪੁਲਿਸ ਦੀ ਮਾਰ ਮੀਆਂ ਚੋਰ ਖਾਂਦੇ ਨੂੰ ਵੇਖ ਕੇ ਤਰਸੀਏ ਨਾ ਪੈਂਦੀ ਵੇਖੀਏ ਪੁਲਿਸ ਦੀ ਮਾਰ ਮੀਆਂ ਦੁੱਧ ਚੁੰਘ ਕੇ ਪਾਣੀ ਨਾ ਪੁੱਛਦੇ ਨੇ ਲੈਂਦੇ ਪੁੱਤ ਨਾ ਮਾਵਾਂ ਦੀ ਸਾਰ ਮੀਆਂ ਗੂੜੀ ਨੀਂਦ ਆਰਾਮ ਦੀ ਉਹ ਸੌਂਦੇ ਦਸਾਂ ਨੌਵਾਂ ਦੀ ਕਰਨ ਜੋ ਕਾਰ ਮੀਆਂ ਸੱਚ ਗਿਆ ਸਿਆਣਿਆਂ ਬੰਦਿਆਂ ਨੇ ਬੇੜਾ ਪਾਪ ਦਾ ਲੱਗੇ ਨਾ 파ਰਮੀਆ ਅਮਲਾ ਬਾਜ ਨ ਬੀੜੇ ਅੰਬ ਖਾਨ ਨੂੰ ਉਹਨਾਂ ਨੂੰ ਮਿਲਣ ਕਿੱਥੋਂ ਬੀਜ ਕਿਕਰਾਂ ਦੇ ਜਿਹੜੇ ਬੋਣ ਬੀਬਾ ਅੰਬ ਖਾਨ ਨੂੰ ਉਹਨਾਂ ਨੂੰ ਮਿਲਣ ਕਿੱਥੋਂ ਬੀਜ ਕਿਕਰਾਂ ਦੇ ਜਿਹੜੇ ਬੋਣ ਬੀਬਾ ਬੰਦੇ ਹਿੰਮਤੀ ਮੰਜ਼ਲਾ ਪਾ ਲੈਂਦੇ ਬੈਠੇ ਆਲਸੀ ਕਰਮਾ ਨੂੰ ਰੋਣ ਬੀਬਾ ਪੁੱਤ ਮਰੇ ਜੇ ਬੁੱਢਿਆਂ ਮਾਪਿਆਂ ਦਾ ਹੰਝੂ ਖੋਣ ਦੇ ਨੈਣਾ ਚ ਚੌਣ ਬੀਬਾ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਅਮਲਾ ਬਾਜ ਨਬੀੜੇ ਨਾ ਹੋਣ ਬੀਬਾ ਅਗਲੀ ਕਵਿਤਾ ਹੈ ਪਕੜੇ ਦੀ ਰੀਸ ਬਿਨਾ ਬੀਜਿਆਂ ਖੇਤਾਂ ਚ ਉੱਗ ਪੈਂਦਾ ਰਾਖੀ ਕੌਣ ਕਰੇਂਦਾ ਹੈ ਪਖੜੇ ਦੀ ਬਿਨਾ ਬੀਜਿਆਂ ਖੇਤਾਂ ਚ ਉੱਗ ਪੈਂਦਾ ਰਾਖੀ ਕੌਣ ਕਰੇਂਦਾ ਹੈ ਪਖੜੇ ਦੀ ਬਿਨਾ ਫੈਟ ਤੋਂ ਸਾਰੇ ਗੁਣ ਦੁੱਧ ਵਾਲੇ ਲੱਸੀ ਪੀਣ ਨੂੰ ਮਿਲੇ ਜੇ ਚੱਕਰੇ ਦੀ ਵਕਤ ਮਾੜੇ ਨੂੰ ਵੇਖ ਕੇ ਕੱਢ ਲਈਏ ਰੀਸ ਕਰੀਏ ਨਾ ਆਪ ਤੋਂ ਤਕੜੇ ਦੀ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਕਦੋਂ ਤੱਕ ਖੈਰ ਮਨਾਉ ਮਾਂ ਬੱਕਰੀ ਅਗਲੀ ਕਵਿਤਾ ਹੈ ਵੇੜਾ ਬਾਬਲ ਦਾ ਰਿਸ਼ਤੇਦਾਰਾਂ ਤੇ ਮਿੱਤਰਾਂ ਦੋਸਤਾਂ ਨੂੰ ਰਕਮ ਦੇਈ ਨਾ ਹੱਥ ਉਧਾਰ ਮੀਆ ਜੇਕਰ ਦੇ ਦੇਈ ਮੁੜ ਕੇ ਮੰਗੀਏ ਨਾ ਫਰਕ ਪੈਂਦਾ ਇਹ ਵਿੱਚ ਪਿਆਰ ਮੀਆ 16 ਸਾਲ ਤੋਂ ਉੱਪਰ ਦੇ ਮੁੰਡੇ ਕੁੜੀਆਂ ਖੇਡਣ ਨੈਣਾ ਦੇ ਨਾਲ ਸ਼ਿਕਾਰ ਮੀਆ ਸੱਚ ਕੇ ਆ ਸਿਆਣਿਆਂ ਬੰਦਿਆਂ ਨੇ ਪੇਕੀ ਲਾਈਏ ਨਾ ਹਾਰ ਸ਼ਿੰਗਾਰ ਮੀਆ ਪੀੜ ਪਰਾਈ ਦੰਦੇ ਆਰੀ ਨੂੰ ਹੁੰਦੇ ਨੇ ਇੱਕ ਪਾਸੇ ਦੋਵੇਂ ਪਾਸੇ ਨੇ ਚੰਦਰੇ ਜੱਗ ਤਾਂ ਹੀ ਦੰਦੇ ਆਰੀ ਨੂੰ ਹੁੰਦੇ ਨੇ ਇੱਕ ਪਾਸੇ ਦੋਵੇਂ ਪਾਸੇ ਨੇ ਚੰਦਰੇ ਜੱਗ ਤਾਂ ਹੀ ਘਰ ਆਪਣੇ ਤੇ ਬੇਗਾਨਿਆਂ ਦੀ ਸਮਝ ਹੁੰਦੀ ਨਾ ਕਦੇ ਵੀ ਅੱਗ ਤਾਂ ਹੀ ਬਣਦੇ ਪਿੰਜਰੇ ਸ਼ੇਰ ਬਘੇਰਿਆਂ ਲਈ ਕੌਣ ਪੁੱਛਦਾ ਗਿੱਦੜਾਂ ਦੇ ਵੱਗ ਤਾਂ ਹੀ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਹੱਥ ਪਾਈ ਨਾ ਕਿਸੇ ਦੀ ਪੱਗ ਦਾ ਅਗਲੀ ਕਵਿਤਾ ਹੈ ਕਰੋ ਖਾ ਕੇ ਮਤ ਕਰੋ ਖਾ ਕੇ ਦੇਣੀ ਨਾ ਮਤ ਚੰਗੀ ਜੇਕਰ ਦੇਈਏ ਸਲਾਹ ਤਾਂ ਨੇਕ ਦੇਗੀ ਯਾਰ ਪਰਖ ਤੇ ਪੂਰਾ ਨਾ ਉਤਰੇ ਜੋ ਉਹਨੂੰ ਦਿਲ ਦੀ ਫੱਟੀ ਤੋਂ ਮੇਟ ਦਈਏ ਦੂਜੀ ਵਾਰ ਨਾ ਪਰਖਣ ਦੀ ਲੋੜ ਜਿਹਨੂੰ ਕੇਰਾ ਦਿlo ਦਿਮਾਗ ਤੋਂ ਛੇਕ ਦਈਏ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਭਾਰੇ ਪੱਥਰ ਨੂੰ ਮੱਥਾਈ ਟੇਕ ਦਈਏ ਅਗਲੀ ਕਵਿਤਾ ਹੈ ਦਿਲ ਦਾ ਪੇਤ ਜ਼ੁਲਮ ਕਦੇ ਗਰੀਬ ਤੇ ਨਾ ਕਰੀ ਤਕੜਾ ਵੇਖ ਕੇ ਤਲੀਆਂ ਵੀ ਚਸੀਏ ਨਾ ਜ਼ੁਲਮ ਕਦੇ ਗਰੀਬ ਤੇ ਨਾ ਕਰੀ ਤਕੜਾ ਵੇਖ ਕੇ ਤਲੀਆਂ ਵੀ ਚਸੀਏ ਨਾ ਜੇਕਰ ਕਿਸੇ ਦੇ ਤਰਸ ਨਾ ਕਰ ਸਕੀਏ ਤੋੜੇ ਕਦੇ ਵੀ ਕਿਸੇ ਦੇ ਕਸੀਏ ਨਾ ਰੋਂਦੇ ਬੱਚੇ ਨੂੰ ਚੁੱਪ ਕਰਾ ਦਈਏ ਰੁੰਦਾ ਵੇਖ ਗਰੀਬ ਨੂੰ ਹਸੀਏ ਨਾ ਸੱਚ ਗਿਆ ਸਿਆਣਿਆਂ ਬੰਦਿਆਂ ਨੇ ਦਿਲ ਦਾ ਭੇਤ ਹਰੇਕ ਨੂੰ ਦਸੀਏ ਨਾ ਅਗਲੀ ਕਵਿਤਾ ਪਿੱਛਾ ਯਾਰ ਦਾ ਜੇਕਰ ਕੁਦਰਤ ਨੇ ਤਾਕਤਾਂ ਬਖਸ਼ੀਆਂ ਨੇ ਮਾੜੇ ਬੰਦੇ ਨੂੰ ਕਦੇ ਸਤਾਈਦਾ ਨਹੀਂ ਗੁਣ ਤੇ ਔਗਣਤਾ ਸਾਰਿਆਂ ਵਿੱਚ ਹੁੰਦੀ ਮੁੱਖ ਯਾਰਾਂ ਤੋਂ ਕਦੇ ਭਵਾਈਦਾ ਨਹੀਂ ਅਲਸੋਚ ਵਿਚਾਰ ਕੇ ਕੰਮ ਕਰੀ ਕਮੀ ਰਹੇ ਤਾਂ ਪਿੱਛੋਂ ਪਛਤਾਈ ਦਾ ਨਹੀਂ ਸੱਚ ਕਿਹਾ ਸਿਆਣਿਆਂ ਬੰਦਿਆਂ ਨੇ ਪਿੱਛਾ ਯਾਰ ਦਾ ਕਦੇ ਠਕਾਈ ਦਾ ਨਹੀਂ ਅਗਲੀ ਕਵਿਤਾ ਹੈ ਠੱਗਾਂ ਦੀ ਦੁਨੀਆ ਲੱਠ ਮਾਰ ਤੇ ਲੀਡਰ ਇਕ ਹੋਏ ਕੋਣ ਕਿਸੇ ਦੀ ਸੁਣੇ ਅਰਜ਼ੋਈ ਬਾਬਾ ਲੱਠ ਮਾਰ ਤੇ ਲੀਡਰ ਇਕ ਹੋਏ ਕੌਣ ਕਿਸੇ ਦੀ ਸੁਣੇ ਅਰਜ਼ੋਈ ਬਾਬਾ ਬਿਨਾਂ ਸੱਟ ਤੋਂ ਦਰਦ ਨੂੰ ਕੌਣ ਜਾਣੇ ਜਿਹਨੂੰ ਲੱਗਦੀ ਜਾਣਦਾ ਸੋਈ ਬਾਬਾ ਖੁਸ਼ੀ ਮੁਖ ਤੇ ਆਣ ਕੇ ਬੋਲ ਪੈਂਦੀ ਪੀੜ ਜਾਂਦੀ ਨਾ ਕਦੇ ਕੋਈ ਬਾਬਾ ਸੱਚ ਕੇ ਹਸਿਆਣੀਆਂ ਬੰਦਿਆਂ ਨੇ ਸਾਰੀ ਦੁਨੀਆ ਹੀ ਠੱਗਾਂ ਦੀ ਕੋਈ ਬਾਬਾ ਅਗਲੀ ਕਵਿਤਾ ਹੈ ਹੱਥੀ ਲਾਈ ਬੁੱਡੇ ਪਸ਼ੂ ਪੰਛੀ ਤੋਂ ਕੋਈ ਨੁਕਸਾਨ ਹੋ ਜਾਏ ਕਦੇ ਬੇਜ਼ੁਬਾਨ ਨੂੰ ਕੁੱਟਿਏ ਨਾ ਪਸ਼ੂ ਪੰਛੀ ਤੋਂ ਕੋਈ ਨੁਕਸਾਨ ਹੋ ਜਾਏ ਕਦੇ ਬੇਜ਼ੁਬਾਨ ਨੂੰ ਕੁੱਟਿਏ ਨਾ ਆਪਣੇ ਵੇੜੇ ਦਾ ਪੱਤ ਸੁੱਤ ਕਰ ਇਕੱਠਾ ਕਿਸੇ ਦੂਜੇ ਦੇ ਬੂਹੇ 'ਚ ਸੁਟਿਏ ਨਾ ਭੈਣਾ ਭਾਈਆਂ ਜੋ ਤੁਸੀਂ ਜਿਹੋ ਵਡੇ ਗळा ਆਪ ਦਾ ਆਪ ਤੋਂ ਛੋਟੇ ਦਾ ਕੁੱਟਿਏ ਨਾ ਸੱਚ ਕਿ ਹਸਿਆਣਿਆਂ ਬੰਦਿਆਂ ਨੇ ਅਥੀ ਲਾਈ ਹੋਈ ਬੁੱਟੇ ਨੂੰ ਫੁੱਟੀਏ ਨਾ ਅਗਲੀ ਕਵਿਤਾ ਜਿੱਥੇ ਪੈਰ ਧਰੀਏ ਲੜਨਾ ਝਗੜਨਾ ਮਾੜਾ ਹੈ ਕੰਮ ਹੁੰਦਾ ਦੇਸ਼ ਕੌਮ ਲਈ ਲੜਨ ਤੋਂ ਝਿਜਕੀਏ ਨਾ ਪਹਿਲਾਂ ਸੋਚ ਵਿਚਾਰ ਕੇ ਪੈਰ ਧਰੀਏ ਜਿੱਥੇ ਧਰ ਲਈਏ ਮੁੜ ਕੇ ਝਿੜਕੀਏ ਨਾ ਜੁੱਤੀ ਆਪਣੀ ਮੇਚ ਜਦ ਆਉਣ ਲੱਗੇ ਧੀਆਂ ਪੁੱਤਾਂ ਨੂੰ ਲੋੜੋਂ ਵੱਧ ਝਿੜਕੀਏ ਨਾ ਸੱਚ ਕੇ ਹਸਿਆਣਿਆਂ ਬੰਦਿਆਂ ਨੇ ਬਾਰ-ਬਾਰ ਇੱਕ ਗੱਲ ਨੂੰ ਰਿੜਕੀਏ ਨਾ ਅਗਲੀ ਕਵਿਤਾ ਹੈ ਚਾਦਰ ਵੇਖ ਕੇ ਲੱਗੇ ਮਿੱਥ ਨਿਸ਼ਾਨਾ ਕੋਈ ਇੱਕ ਪਹਿਲਾਂ ਡਾਂਗਾ ਹਵਾ 'ਚ ਐਵੇਂ ਨਾ ਮਾਰੀਏ ਜੀ ਪੜ੍ਹ ਲਿਖ ਕੇ ਨਾਲ ਤਜਰਬਿਆਂ ਦੇ ਆਪਣੀ ਦਿੱਖ ਨੂੰ ਆਪ ਨਿਖਾਰੀਏ ਜੀ ਕੁਦਰਤ ਰਾਣੀ ਦੀ ਰਜ਼ਾ ਦੇ ਵਿੱਚ ਰਹੀਏ ਨਾ ਹੀ ਮੌਤ ਨੂੰ ਦਿਲੋਂ ਵਿਸਾਰੀਏ ਜੀ ਸੱਚ ਕੇ ਹਸਿਆਣਿਆਂ ਬੰਦਿਆਂ ਨੇ ਚਾਦਰ ਵੀ ਕੇ ਪੈਰ ਪਸਾਰੀ ਅਗਲੀ ਕਵਿਤਾ ਰੁੱਤ ਨਵਿਆਂ ਦੀ ਜਿਹੜੇ ਸੋਚ ਵਿਚਾਰ ਤੋਂ ਕੰਮ ਲੈਂਦੇ ਉਹਨਾਂ ਨਾਲ ਨਾ ਕਦੇ ਵੀ ਛਲ ਹੁੰਦਾ ਰਾਹਾਂ ਵਿੱਚ ਆਰਾਮ ਲਈ ਬੈਠਦੇ ਜੋ ਮੁੜ ਕੇ ਸਾਥੀਆਂ ਨਾਲ ਨਾ ਰਲ ਹੁੰਦਾ ਜਿਹੜਾ ਆਪ ਸੱਚਾ ਜੀ ਦੇ ਕੰਮ ਸੱਚੇ ਉਸ ਬੰਦੇ ਚ ਕੋਈ ਨਾ ਵੱਲ ਹੁੰਦਾ ਸੱਚ ਕਿਆ ਸਿਆਣਿਆਂ ਬੰਦਿਆਂ ਨੇ ਮਾੜੇ ਕੰਮਾਂ ਦਾ ਮਾੜਾ ਹੀ ਫਲ ਦਿੰਦਾ ਅਗਲੀ ਕਵਿਤਾ ਹੈ ਨੀਮ ਹਕੀਮ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਗੁਣ ਯਾਰੋ ਮਿਲਿਆ ਹੁੰਦਾ ਏ ਰਾਮ ਰਹੀਮ ਕੋਲੋਂ ਇੱਕ ਬੰਦੇ ਤੋਂ ਉਹਨਾਂ ਦਾ ਕੰਮ ਹੋਵੇ ਜਿਨ੍ਹਾਂ ਕੰਮ ਹੁੰਦਾ ਕਿਸੇ ਟੀਮ ਕੋਲੋਂ ਜੋ ਵੀ ਮਿਲਦਾ ਏ ਮਿਹਨਤਾਂ ਨਾਲ ਮਿਲਦਾ ਏ ਕੁਝ ਵੀ ਮਿਲੇ ਨਾ ਕਿਸੇ ਸਕੀਮ ਕੋਲੋਂ ਸੱਚ ਕੇ ਆ ਸਿਆਣਿਆਂ ਬੰਦਿਆਂ ਨੇ दारू ਲਗিয়ে ਨਾ ਨੀਮ ਹਕੀਮ ਕੋਲੋਂ ਅਖੀਰਲੀ ਕਵਿਤਾ ਹੈ ਗੁੜ ਨਾਲੋਂ ਇਸ਼ਕ ਮਿੱਠਾ ਸੂਰਜ ਚੜ੍ਹਿਆ ਕਦੇ ਨਾ ਰਹੇ ਗੁੱਜਾ ਜਿਹੜਾ ਸਾਰੇ ਜਹਾਨ ਨੇ ਆਪ ਡਿਠਾ ਨੱਥ ਮੱਛਲੀ ਕੋਕੇ ਦੀ ਲੋੜ ਕੀ ਏ ਜਿਦਾ ਹੋਵੇ ਤਲਵਾਰ ਤੋਂ ਨੱਕ ਤਿੱਖਾ ਚੋਰ ਯਾਰ ਬੇਈਮਾਨ ਤੇ ਠੱਗ ਬੰਦਾ ਸੁੱਤਾ ਚੈਨ ਦੀ ਨੀਂਦ ਨਾ ਕਦੇ ਡੇਠਾ ਸੱਚ ਕੇ ਹਸਿਆਣਿਆਂ ਬੰਦਿਆਂ ਨੇ ਹੁੰਦਾ ਗੁੜ ਤੋਂ 100 ਗੁਣਾ ਇਸ਼ਕ ਮਿੱਠਾ ਹੁੰਦਾ ਗੁੜ ਤੋਂ 100 ਗੁਣਾ ਇਸ਼ਕ ਮਿੱਠਾ ਧੰਨ